अखा बाजो वेखना बिन कन्ना सुनना, पैरा बाजो चलना बिन हथा करना, जीवा बाजो बोलना यूं जीवत मरना। नानक हुकम पहचान त्यू खसमे मिलना। ए शब्द ओए, ओ शब्द किथे गए? ओ शब्द साडे अंदर है। शब्द नाथ जेड़ा कि असी सुनना है, और उसनों सुने बिना सुरत जेड़ी है मुक्ति नूं नहीं पा सकती। और इस चीज नूं दिखाण वाले कौन ने? सब गुरु जेड़े ने शब्द भेजी। ए नैचुरल गुरु ने, बाई नेचर कुदरत दी तरफों आए ने सतपुरुष, जिन्होंने कि अंदर का भेज देना। असी इन्हों के बाहर के ग्रॉस मैटर उत्ते आ जाने, इन्हों की बाहर की रहनी बहनी और बाहर की लीला के उत्ते आ जाने, क्योंकि जेडे सतपुरुष होंगे ने, जिस तरह बड़े अमीर आदमी बाहर पहरेदार बिठाते ने, सतपुरुष अपनी रहनी बहनी एक ऑर्डनरी आदमी वक्र रख के एक पहरेदार बिठाए होंगे ने, कि मेरे ने कोई जीव दसने ना पाई, तो कोई जीव जिनी देर तक मेरा हुक्म ना आए मैं कोई मिलन वास्ते आ नहीं सकता। अगर कोई आ जाएगा तो वो ऐसी लीला सांग वर्तनगे कि उसनों ही बाहर कर। इसे करके जितने पूर्ण पुरश होए ने, उन्होंने बढ़िया सिलेक्टेड सोल्स लिखिया अपने वास्ते, उन्होंने गैदरिंग नहीं की, कमर्शियलिजम नहीं लिया, अपनी जरूरत के मुताबिक जीवों को सेवा लिखी है और जीवों को सैक्रीफाइस करवाया, कुर्बानी कराई है। जीवा कुर्बानी किस करके कराई है? ताकि इस जीव को कदर पाए कि जेड़ी चीज़ अंदर तेन मिल रही है वो मोहत नहीं मिली, तेन कुछ दे के मिले। शीश दिए सतगुरु मिले तो भी सस्ता गया, अगर तेन अपना सिर भी देना पे ना, एक गुरु दे अंदर दे राग नू लैन वास्ते, गुरु नू खुश करने वास्ते, ते तू समझती है भी तेरे जल्दी तेरा न बेड़ा हो। जन्मा दी फांसी जड़ी है कर्मा दी, ये कोई थोड़े किते मुकन वाली, कोई एंड ही नहीं, किसी चीज़ का कोई एंड नहीं, साड़ी बुराई का नहीं एंड। अपने मन में जाके देखो कितने वर्लपूल उड़ते पे ने, किनिया कमर उड़ते पे ने, किनिया वृत्तियां ने साडे अंदर, और इस वृत्तियां नू अगर असी काबू करते हैं तो विवेक नाल करते। विवेक किनू कहते हैं? अच्छे और बुरे की पहचान नाल करते, और अच्छे और बुरे की पहचान जब आती है तो तद ही आती है जो उपरों दया हो, कृपा हो। दादु साहब कहते हैं, हवा हिरख अंदर बस कीदा, तब ये दिल भया सीधा। दिल मन ए सीधा तद होया जब मैं अपनी हवा और हिरक तमन्ना आरजू इच्छावां कंट्रोल विच कीता। मन एक बड़ी कॉम्प्लीकेटेड चीज़ है, मन के उत्ते वस पाना बड़ा मुश्किल है। यदा कोई खास स्पेशलिस्ट ही मन को कंट्रोल कर सकता है, और वो है सतगुरु का। हुण हवा की चीज़ है, प्राण को हवा कहते, शरीर नूं चलान वाला प्राण है। प्राण इज द ऑर्गनाइजर एंड कंट्रोलर ऑफ आवर बॉडी। जब आत्मा शब्द तो बिछड़ के कंज कमल पे, जिसनों आज्ञा चक्कर भी कहते हैं, उत्थे आके खड़ी हो जाती है, मन का केंद्र और दोवें केंद्र बराबर। आत्मा दियां जिहड़ियां अपनियां शक्तियां ने, चेतन शक्तियां आत्मा दी है, उन्होंने 84 किस्म की हवा है, लेकिन उन्होंने चो सब नो इंपॉर्टेंट कही हवा है प्राण एंड अपान। प्राण जेडे असी सह लेंगे जे सा फेफड़े जाते, अपान जेडी साड़ी गुदा चक्र तो गैस निकलती है बाहर, ये अपान है। लोग प्राणायाम के अपान वायु नू कंट्रोल करते सी करके, प्राण की जी हवा जी लंग्स के अंदर फेफड़े के अंदर जाती है, उन्होंने मिक्स करके
6 ਚੱਕਰਾਂ ਦੇ ਵਿੱਚ ਧਿਆਨ ਕਰਕੇ ਆਪਣਾ ਚਿਦਾਕਾਸ਼ ਤੇ ਪਹੁੰਚ ਜਾਂਦੇ ਸੀ। ਚਿਦਾਕਾਸ਼ ਕਹਿੰਦੇ ਨਿਰੰਜਨ ਦੇਸ਼ ਦੀ ਦਹਿਲੀਜ, ਨਿਰੰਜਨ ਪੁਰਸ਼ ਸਾਂਸ ਦਲ ਕਮਲ ਦੀ ਦਹਿਲੀਜ ਹੈ ਉਹ ਚਿਦਾਕਾਸ਼, ਉੱਥੇ ਪਹੁੰਚ ਜਾਂਦੇ ਸੀ। ਉਸ ਤੋਂ ਅੱਗੇ ਜਾ ਨਹੀਂ ਸੀ ਸਕਦੇ ਕਿਉਂਕਿ ਅੱਗੇ ਤਾਂ ਆਤਮਾ ਦਾ ਖੇਡ, ਸਾਰਾ ਪ੍ਰਾਣ ਦਾ ਖੇਡ, 9 ਦਰਵਾਜ਼ੇ। ਜਿਸ ਵੇਲੇ ਜਾ ਨਹੀਂ ਸੀ ਸਕਦੇ ਫਿਰ ਪਤਾ ਕੀ ਕਰਦੇ ਸੀ ਉਹ ਰਿਸ਼ੀ ਮੁਨੀ, ਜਿਹੜੀ ਬ੍ਰਹਮ ਦੇਸ਼ ਦੇ ਵਿੱਚੋਂ ਲਾਈਟ ਆਉਂਦੀ ਸੀ ਨਾ ਥੱਲੇ ਨੂੰ, ਉਹਨਾਂ ਨੂੰ ਪ੍ਰੈਕਟਿਸ ਤਾਂ ਹੁੰਦੀ ਸੀ ਬੜੀ ਆਪਣੇ ਸਾਹ ਰੋਕਣ ਦੀ, ਆਪਣੇ ਪ੍ਰਾਣ ਨੂੰ ਐਸਾ ਸਾਹ ਕਰਕੇ ਖਿੱਚ ਕੇ ਅੰਦਰ ਵਾੜਨ ਦੀ। ਮੈਂ ਕੋਨਸਨਟ੍ਰੇਸ਼ਨ ਉਹਨਾਂ ਦੀ ਬਹੁਤ ਪੱਕੀ ਹੋ ਚੁੱਕੀ ਸੀ 6 ਚੱਕਰਾਂ ਦੇ। ਉਹ ਆਪਣੀ ਪ੍ਰਾਣ ਦੀ ਸ਼ਕਤੀ ਦੇ ਨਾਲ ਹੀ ਬ੍ਰਹਮ ਦੇਸ਼ ਦੇ ਉੱਤੋਂ ਜਿਹੜੀ ਲਾਈਟ ਥੱਲੇ ਆਉਂਦੀ ਸੀ ਨਾ ਉਹਦੇ ਨਾਲ ਉੱਤੇ ਚੜ੍ਹਦੇ ਸੀ, ਲੇਕਿਨ ਬਹੁਤੀ ਦੂਰ ਨਹੀਂ ਸੀ ਜਾ ਸਕਦੇ। ਔਰ ਉਹ ਕੀ ਕਹਿੰਦੇ ਹੁੰਦੇ ਸੀ ਕਿ ਰੱਬ ਕਿੱਥੇ ਗਏ, ਨਿਰੰਜਨ ਦੇਸ਼ ਵਿੱਚ ਰੱਬ। ਹੁਣ ਜਿਹੜਾ ਨਿਰੰਜਨ ਦੇਸ਼ ਤੋਂ ਤ੍ਰਿਕੁਟੀ ਚਲਾ ਗਿਆ ਉਹ ਕਹੇਗਾ ਤ੍ਰਿਕੁਟੀ 'ਚ ਰੱਬ, ਯਾਨੀ ਇਹ ਲਾਸਟ ਸਟੇਜ। ਜਿਹੜਾ ਤ੍ਰਿਕੁਟੀ ਤੋਂ ਉੱਤੇ ਚਲਾ ਗਿਆ ਉਹ ਕਹੇਗਾ ਇਹ ਰੱਬ। ਜਿਹੜਾ ਤੋੜ ਸੱਚਖੰਡ 'ਤੇ ਪਹੁੰਚ ਜਾਏਗਾ ਉਹ ਇੱਕ ਨਮਕ ਜਿਸ ਤਰ੍ਹਾਂ ਪਾਣੀ 'ਚ ਮਿਲ ਜਾਂਦਾ ਹੈ ਉਹ ਉਸਦਾ ਸਰੂਪ ਬਣ ਜਾਏਗਾ ਕਿ ਰੱਬ ਕਿੱਥੇ ਹੋਇਆ, ਸੱਚਖੰਡ। ਯਾਨੀ ਬਿਗਨਿੰਗ ਆਫ ਦ, ਯਾਨੀ ਇਸ ਸੰਸਾਰ ਨੂੰ ਚਲਾਉਣ ਦੀ ਸ਼ਕਤੀ ਜਿਹੜੀ ਪਰਮ ਪੁਰਸ਼ ਹੈ ਉਹ ਸੱਚਖੰਡ। ਉਹਦੇ ਵੀ 3 ਹਿੱਸੇ ਨੇ, ਅਲਗ ਅਗਮ ਔਰ ਅਨਾਮ। ਹੁਣ ਸਾਡੇ ਪ੍ਰਾਣ ਜਿਹੜੇ ਨੇ ਔਰ ਆਤਮਾ 'ਚ ਬੜਾ ਫਰਕ ਹੈ। ਆਤਮਾ ਇੱਕ ਸਜੀਵ ਚੀਜ਼ ਹੈ, ਚੇਤਨ ਚੀਜ਼ ਹੈ, ਔਰ ਉਸਦਾ ਇੱਕ ਲਾਈਟ, ਜਿਸ ਤਰ੍ਹਾਂ ਕਿ ਤੁਸੀਂ ਰੋਸ਼ਨਦਾਨ ਬਣਾਏ ਨੇ ਕੋਠੀ, ਵੈਂਟੀਲੇਸ਼ਨ, ਖਿੜਕੀਆਂ ਬਣਾਈਆਂ ਕਿ ਹਵਾ ਅੰਦਰ ਗੁਜ਼ਰੇ, ਅਗਰ ਇਹ ਬੰਦ ਕਰ ਦਿੱਤੇ ਜਾਣ ਤਾਂ ਜਿਹੜਾ ਬੰਦਾ ਅੰਦਰ ਬੈਠਾ ਉਹਨੂੰ ਸਫੋਕੇਸ਼ਨ ਹੁੰਦੀ ਹੈ, ਉਹਦਾ ਦਮ ਘੁੱਟਦਾ ਹੈ। ਔਰ ਅਗਰ ਤੁਹਾਡਾ ਨੱਕ ਔਰ ਮੂੰਹ ਬੰਦ ਕਰਦੇ ਤੁਹਾਡੇ ਪ੍ਰਾਣ ਨਿਕਲ ਜਾਂਦੇ। ਮ੍ਰਿਤੂ ਆਤਮਾ ਦੀ ਨਹੀਂ ਹੁੰਦੀ। ਜਦ ਇਹ ਸਰੀਰ ਨੂੰ ਹੁਕਮ ਹੁੰਦਾ ਵੀ ਇਹ ਹੁਣ ਸਰੀਰ ਤਿਆਗਣਾ ਹੈ ਅਤੇ ਪ੍ਰਾਣ ਆਪਣੀਆਂ ਜਿਤਨੀਆਂ ਉਹਦੇ ਅੰਡਰ, ਕਿਉਂਕਿ ਉਹ ਔਰਗਨਾਈਜ਼ਰ ਹੈ, ਕੰਟਰੋਲਰ ਹੈ, ਯਾਨੀ ਉਹ ਮਨੀਟਰ ਹੈ ਸਾਰੇ ਸਰੀਰ ਦਾ, ਉਹ ਜਿੰਨੀਆਂ ਪਾਵਰਾਂ ਉਹਨੂੰ ਮਿਲੀਆਂ ਹੀ ਹੈ ਉਹ ਸਾਰੀਆਂ ਸਮੇਟ ਕੇ ਤੀਸਰੇ ਦਿਲ 'ਤੇ ਲਿਆਉਂਦਾ ਔਰ ਆਤਮਾ ਦੇ ਹਵਾਲੇ ਕਰਦਾ। ਉਸਨੂੰ ਕਹਿੰਦੇ ਮ੍ਰਿਤ, ਕਿਉਂਕਿ ਸਰੀਰ ਦਾ ਜਿਹੜਾ ਵਰਕ ਸੀ ਖਤਮ ਹੋ ਗਿਆ। ਅਸੀਂ ਕਦੀ ਕਿਹਾ ਆਤਮਾ ਮਰ ਗਈ, ਹਮੇਸ਼ਾ ਕਹਿੰਦੇ ਫਲਾਣੇ ਆਦਮੀ ਦੀ ਪ੍ਰਾਣ ਨਿਕਲ ਗਏ, ਫਲਾਣੇ ਆਦਮੀ ਦੀ ਹਵਾ ਨਿਕਲ ਗਈ, ਫਲਾਣਾ ਆਦਮੀ ਦਾ ਬੋਲਤਾ ਬੰਦ ਹੋ ਗਿਆ। ਸੋ ਮ੍ਰਿਤੂ ਆਤਮਾ ਦੀ ਕਦੀ ਨਹੀਂ ਹੋਈ, ਮ੍ਰਿਤੂ ਸਰੀਰ ਦੀ ਹੁੰਦੀ। ਔਰ ਇਹ ਮਨ ਕਦ ਬਸ ਇਹ ਚਾਹੁੰਦਾ ਹਵਾ, ਹਿਰਸ ਹਵਾ ਦੇ ਬਸ ਕਰ ਲਈ ਆਤਮਾ ਨੇ, ਕਿਉਂਕਿ ਆਤਮਾ ਦੀ ਚੀਜ਼ ਉਹ ਆਤਮਾ ਨੂੰ ਮਿਲ ਗਈ। ਲੇਕਿਨ ਇਹ ਉਦੋਂ ਜਦੋਂ ਡੈਥ ਹੁੰਦੀ, ਮਨ ਨਾਮ ਦੇ ਨਾਲ ਬਸ ਹੀ ਚਾਹੁੰਦਾ, ਕਿਸੇ ਚੀਜ਼ ਦੇ ਨਾਲ ਪਿਆਰ ਕਰਨ ਨਾਲ ਬਸ ਹੀ ਚਾਹੁੰਦਾ। ਔਰ ਅਗਰ ਉਹ ਚੀਜ਼ ਸਾਡੇ ਤੋਂ ਵਧੀਆ ਹੋਵੇ ਤਾਂ ਕੁਦਰਤੀ ਗੱਲ ਹੈ ਵੀ ਸਾਡੇ ਅੰਦਰ ਅੱਛਾਈਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਅਗਰ ਅਸੀਂ ਕਿਸੇ ਹਲਕੇ ਆਦਮੀ ਦਾ ਸੰਗ ਕਰੀਏ ਤਾਂ ਸਾਡੇ ਅੰਦਰ ਬੁਰਾਈਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਅਤੇ ਕਿਉਂ ਨਾ ਅਸੀਂ ਮਨ ਨੂੰ ਸਤਿਗੁਰ ਦੇ ਪਿਆਰ 'ਚ ਲਾਈਏ, ਜਿਹੜਾ ਕਿ ਸੁਪਰਮੈਨ ਹੈ, ਯਾਨੀ ਸੰਸਾਰ ਦੇ ਵਿੱਚ ਅੱਖਾਂ ਦੇ ਨਾਲ ਦੇਖਣ ਵਾਸਤੇ ਇੱਕ ਸਤਿਪੁਰਸ਼ ਸੁਪਰਮੈਨ। ਅਗਰ ਉਸਦੇ ਨਾਲ ਅਸੀਂ ਪਿਆਰ ਲਾਵਾਂਗੇ, ਆਪਣਾ ਮਨ ਦੇਵਾਂਗੇ, ਉਹ ਸਾਨੂੰ ਨਾਮ ਦੇਵੇਗਾ, ਸਿਮਰਨ ਕਰਾਏਗਾ, ਭਜਨ ਕਰਾਏਗਾ, ਸਾਡੀ ਸੋਚ ਨੂੰ 9 ਦਰਵਾਜ਼ੇ ਦੇ ਵਿੱਚ ਜਿਹੜੇ ਮਨ ਦੇ ਸੰਗ ਨਾਲ ਬਾਰ ਬਾਰ ਜਾਂਦੀ ਥੱਲੇ। ਕਿਉਂਕਿ ਪ੍ਰਾਣ ਜਿਹੜੇ ਨੇ ਇਹ ਸਿਰਫ ਸ਼ਕਤੀ ਇੰਦਰੀਆਂ ਨੂੰ ਦਿੰਦਾ, ਪ੍ਰਾਣ ਇੰਦਰੀਆਂ ਨੂੰ ਸ਼ਕਤੀ ਦਿੰਦਾ, ਲੇਕਿਨ ਮਨ ਜਿਹੜਾ ਹੈ ਇਹ ਆਪਣੇ ਸਾਰੇ ਖੇਲ ਕਰਾਉਂਦਾ। ਇਸ ਮਨ ਨੂੰ ਕਾਬੂ ਕਰਨ ਦੇ ਵਾਸਤੇ ਸਿਮਰਨ ਕੀਤਾ ਜਾਂਦਾ ਹੈ, ਨਾਮ ਜਪਿਆ ਜਾਂਦਾ। ਹਵਾ ਹਿਰਕ ਅੰਦਰ ਵਸ ਕੀਤਾ, ਇਹਨੂੰ ਵਸ ਕਰ ਲਓ, ਤਬ ਇਹ ਦਿਲ ਬਿਆ ਸੀ। ਇਸ ਦਿਲ ਨੂੰ ਸਿੱਧਾ ਕਰਨ ਦੇ ਵਾਸਤੇ ਕੋਈ, ਯਾਨੀ ਕੰਪਲੀਕੇਟਿਡ ਗੱਲ ਨਹੀਂ, ਕੋਈ ਗੁੰਝਲਦਾਰ ਗੱਲ ਨਹੀਂ ਸੋਚਣੀ, ਸਿਰਫ ਇਹ ਵੀ ਆਪਣਾ ਮਨ ਚੁੱਕ ਕੇ ਸੰਤਾਂ ਦੀ ਸ਼ਰਨ ਦੇ ਵਿੱਚ ਲਿਆ। ਜਦ ਮਨ ਨੂੰ ਪਿਆਰ ਆ ਜਾਏਗਾ ਆਪਣੇ ਸਤਿਗੁਰ ਦਾ, ਇਹ ਮਨ ਆਪਣੇ ਆਪ ਸਹਿਜੇ ਸਹਿਜੇ ਨਾਮ ਵਾਲੇ ਪਾਸੇ ਲੱਗੇਗਾ ਔਰ ਭਜਨ ਕਰੇਗਾ, ਬੰਦਗੀ ਕਰੇਗਾ। ਤਬ ਇਹ ਦਿਲ ਬਿਆਸੀ ਦਾ, ਜਿਹੜਾ ਕਿ ਅਸੀਂ ਬਾਰ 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 ਸੰਸਾਰ ਵੱਲ ਭੱਜਦੇ ਹਾਂ ਅਤੇ ਕਿੰਨੇ ਦੁੱਖ ਹਨ ਸਾਨੂੰ, ਫਿਰ ਵੀ ਸਾਨੂੰ ਸੰਸਾਰ ਚੰਗਾ ਲੱਗਦਾ। ਇਸ ਨੂੰ ਸਿੱਧਾ ਕਰਨਾ, ਇਸ ਨੂੰ ਕਹਿੰਦੇ ਨੇ ਕਿ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਰੱਖੋ। ਹੁਣ ਸਾਨੂੰ ਵੀ ਅਗਰ ਇਹ ਗਿਆਨ ਆਇਆ ਹੈ ਤਾਂ ਕਿਹਦੇ ਕੋਲੋਂ ਆਇਆ ਹੈ? ਮਹਾਰਾਜ ਜੀ ਦੀ ਸੋਭਤ ਵਿੱਚ, ਮਹਾਰਾਜ ਦੀ ਸੰਗਤ ਵਿੱਚ, ਮਹਾਰਾਜ ਦੇ ਨਾਲ ਪ੍ਰੈਕਟੀਕਲ ਲਾਈਫ ਬਿਤਾ ਕੇ ਇਹ ਚੀਜ਼ਾਂ ਆਈਆਂ ਨੇ। ਔਰ ਸਭ ਨਾਲ ਵੱਡੀ ਉਹਨਾਂ ਦੀ ਕਿਰਪਾ,
महाराज जी ठीक है शरीर चला गया उन्हां दा, लेकिन उन्होंने पूरी तरह हर एक जीव ने जिस जिस जीव ने उन्होंने भजन बंदगी अभ्यास करता है सब नु गाइड करते पे ने, सब नु समझाते पे ने, सब ते कृपा करते। तो दिल सीधा होने का एक ही उपाय कि अपनी बहुत उच्ची किसी हस्ती के उत्ते अपना मन दे दो। मन अपने आप अपने कमजोरियां छड़न दा है और उहदे वर्गा बन जाता है और उहदे वर्गे बनना उहदा रूप बन जाता है और मालिक के दर्शन हो जाते। इस करके हमेशा संग अपने तो सुपीरियर आदमी का करो, अपने तो अच्छी अच्छी गुणा वाली हस्ती का संग करो, उहदे कोल बैठो, ना कि जनाइयां पीढ़ी डाके बह जाती उत्थे गलिए की गल कर दी इधर दी कोई उधर दी, कोई ना पॉलिटिक्स डिस्कस करनी है ना परमार डिस्कस करनी है, बस चुगली निंदा ना उस नाल बैठे औरतों वास्ते घर बैठ के सिमरन करो या कोई संतमती किताब खोल के पढ़ो, वो ज़्यादा बेटर, वो ज़्यादा अच्छा है।